सत श्री अकाल जी, आप सब जी का स्वागत है थोड़े अपने यूट्यूब चैनल पॉजिटिव बाई पंजाब के उत्ते। जिवें कि आप इतने पंजाबी व्याकरण कर रहे हैं राजे, वो अज नैक्सट पार्ट लैके आए हैं थोड़े सामने। अज का टॉपिक बहुत ज़्यादा सौखा है तो थानू सब ना होगा, पर उही गल कि आप सिलेबस 101% कंप्लीट करना, तो इस करके मैं थोड़ा करवा रहा राजे। बस इन वन टाइम पढ़ लियो, पेपर के अक्सर इतों क्वेश्चन देखने मिलेगा थानू, तो टॉपिक बहुत वधिया है तो थानू ये पढ़ के मजा आऊगा। तो स्टार्ट करते हैं राजे, बाकी गलबात उही है, क्लास पूरी देखनी है एंड दे विच जे क्लास वधिया लगेगी तो लाइक कर दियो, शेयर कर दियो, तो जिहड़े बच्चे चैनल दे नवे ने चैनल नूं कर लियो सबसक्राइब फ्री दे विच पेपरां दी तैयारी करने वास्ते। तो गल करते हैं जी, अज आपां पढ़न जा रहे हैं विस्मिक, ठीक है जी। विस्मिक तुसीं सारयां ने देखे होणगे, छोटियां क्लासां विच पढ़े भी होणगे, 8वीं 9वीं 10वीं क्लासां दे विच। हुण देखो आपां इंसान आ राजे, इंसान दा जिहड़ा मन कह लो जां मूड जिहनूं आपां कह दिंदे आ, हमेशा इक्को जिहा नहीं रहिंदा। कदे आपां खुश हुंदे आ, कदे आपां उदास हुंदे आ, कदे आपां खुशी दे विच हुंदे आ, गमी च हुंदे आ, कदे कोई आपां अजिही खबर सुणदे आ जिहनूं सुण के आपां हैरान हो जांदे आ, जां कोई अजिही गल सुणदे आ जिहनूं सुण के आपां नूं डर लगना शुरू हो जांदा है, जां फिर आपां किसे दी तारीफ करदे आ। तां कहिण दा मतलब विस्मिक उत्थे वरत्या जांदा जदों आपां किसे शब्दां दे विच कोई खुशी, कोई गमी, कोई हैरानी, कोई डर वगैरह प्रगट करना होवे, उत्थे आपां नूं विस्मिक दे द्वारा ही आपां उहनूं प्रगट कर सकदे हां पंजाबी व्याकरण दे विच, ठीक है। तां आपां इहदी अगर डेफिनेशन पढ़ीए, कई बार डायरेक्ट क्वेश्चन आ जांदा हुंदा वी ओह कहिड़े शब्द ने जो खुशी, गमी, हैरानी, डर, प्रशंसा दे भाव प्रगट करन, तां उहदा आंसर की आजूगा राजे, विस्मिक आजूगा। तां ठीक है जी, तां विस्मिक दा इक निशानी हुंदी है, इक विस्मिक चिन्ह हुंदा राजे, इहनूं कह दिंदे आ विस्मिक चिन्ह, ठीक है जी। इह चिन्ह दे विच वी बहुत क्वेश्चन आउंदे हुंदे आ कि विस्मिक चिन्ह कहड़ा हैगा राजे, तां इह विस्मिक चिन्ह हुंदा है। तां देखो जिवें हुण शब्द हैगा हाए, आहा, ओहो, वाह, हैं, इह सारे की है तुहाडे विस्मिक चिन्ह ने, ठीक है जी, विस्मिक अखवाउंदे ने। हुण आपां गल करदे हां राजे हुंदा किन्ने तर्हां दा, तां इह वी क्वेश्चन तुहानूं पुछा जा सकदा राजे, 9 तरह दा हुंदा इह, ठीक है। 9 तरह दी इहदी बेसिक टाइप है। फर्स्ट जिवें हैगा प्रशंसावाचक, शोकवाचक, हैरानीवाचक, सूचनावाचक, संबोधनीवाचक, ठीक है जी, सत्कारवाचक, फटकार, असीस ते इच्छा। तां कहिण दा मतलब अलग अलग तर्हां दे अपने भाव ने, अलग अलग तर्हां दा अपना मूड है, उसदे अकॉर्डिंग आपां उस तर्हां दे शब्द वरत लैणे आ, तां उहनां नूं अलग अलग कैटेगरी दे विच रख्या गया है। तां शुरू करदे हां जी आपां, सब तों पहलां आपां प्रशंसा तों ही शुरू करांगे, चाहे अपनी प्रशंसा हुंदी नहीं, घर दे विच आपां नूं ज्यादा फटकार ही पैंदी है, पर फिर भी आपां प्रशंसा तों शुरू करांगे। कहिंदे हुंदे वी चंगा काम जदों करना होवे तां हमेशा खुशी तों करना चाहीदा है। तां पहलां पढ़दे आपां राजे प्रशंसावाचक, ठीक है जी। हुण देखो नाम तों क्लियर है जिहड़े शब्दां तों, कहिंदा जी प्रशंसा दे भाव प्रगट होण। प्रशंसा की हुंदी है? तारीफ। तारीफ सुन के बंदा बड़ा खुश हुंदा है, हरेक कोई चाहुंदा कि मेरी तारीफ होवे। तां उहदे विच जिहड़े शब्द वरते जांदे जिवें अशके, आहा, शाबाश, शावा, खूब, बल्ले बल्ले, सिंगल बल्ले भी आ सकदा है, होर इस तों इलावा होर भी हुंदे है। तां कहिण दा मतलब इह की हो गए तुहाडे प्रशंसावाचक विस्मिक हो गए। जिवें हुण देखो तुसीं देखिया होगा शायद, तुहाडे पता नहीं, इत्थे पटियाले विच मौसम बहुत वधिया हो गया, जिवें आपां कहांगे आहा किन्ना सोहणा मौसम है जां किन्ना सुहावना मौसम है, तां जदों कोई शब्द विस्मिक यूज करदे राजे उहदे पिछे हमेशा चिन्ह आऊगा आहा, उस तों बाद की आ विश्राम चिन्ह है, कुछ देर वास्ते आपां रुकदे हां, आपां कोई भाव प्रगट कर रहे हां आहा, तां आपां कोई उत्थे की लावांगे, रहाओ लवांगे, रुकांगे, तां किन्ना सुहावना मौसम है। शाबाश, तेरी मेहनत तेरे काम आई। जिवें हुण कोई बच्चा मैनूं कहिंदा है भी हाँ सर जी मेरा टाइपिंग टेस्ट क्लियर हो गया, मैं कहना हुंदा शाबाश, ठीक है, वाहेगुरु भला करे, चलो अगे तां मेरी असीसां हुंदियां ने, पर जे आपां किसे नूं कहना होवे तां आपां कह दांगे शाबाश तेरी मेहनत तेरे काम आई, तूं मेहनत कीती सी। इस तों इलावा आपां कह सकदे हां जिवें मान लो बल्ले, ठीक है, बल्ले शब्द वी आपां वरत लांगे, बल्ले तों बाद की आऊगा, विस्मिक चिन्ह आऊगा तुहाडा, बल्ले तूं तां दिल ही जित लिया, तूं तां दिल ही जित लिया। जिवें कोई बंदा आउंदा हुंदा तुहाडे कोले बहुत लियाकत वाला हुंदा राजे, ठीक है जी, आपां उहदियां गल्लां सुन के अपना की आ मन पिघल जांदा है, आपां उहदे की हो जांदे आ, मुरीद हो जांदे आ, तुहानूं कहिंदे आ जी बल्ले तूं तां साडा दिल ही जित लिया, ठीक है जी। तां कहिण दा मतलब इह जिहड़े सारे भाव ने राजे अपनी प्रशंसा वास्ते वरते जांदे आ, अशके, आहा, शाबाशे, शावा, खूब, बल्ले, ठीक है, बल्ले बल्ले भी आ सकदा है। तां कहिण दा मतलब इह किहड़े हो गए तुहाडे प्रशंसावाचक विस्मिक हो गए। दूसरे आ गए राजे अपने शोकवाचक। शोक का मतलब हुंदा है जदों कोई आपां बहुत दुख वाली कोई खबर सुनदे हां तां उह दुख प्रगट करना होवे,
ਤਾਂ ਜਿਹੜੇ ਸ਼ਬਦਾਂ ਤੋਂ ਦੁੱਖ ਦੇ ਭਾਵ ਦਾ ਪ੍ਰਗਟਾਵਾ ਕਰਦੇ ਆ ਆਪਾਂ ਉਹਨਾਂ ਨੂੰ ਕੀ ਕਹਿ ਦਿੰਦੇ ਆ? ਸ਼ੋਕ ਵਾਚਕ ਵਿਸਮਿਕ ਕਹਿੰਦੇ ਆ। ਜਿਵੇਂ ਆਪਾਂ ਕਹਿ ਦਿੰਦੇ ਆ ਉਫ, ਹਾਏ, ਓਹੋ, ਹਾਏ ਰੱਬਾ। ਠੀਕ ਹੈ, ਜਿਵੇਂ ਕੋਈ ਖਬਰ ਆਪਾਂ ਸੁਣਦੇ ਆ ਥੋੜਾ ਜਿਹਾ ਕਿਸੇ ਵਾਸਤੇ ਦੁੱਖ ਪ੍ਰਗਟ ਕਰਨਾ ਹੋਵੇ, ਤਾਂ ਜਿਵੇਂ ਹੁਣ ਦੇਖੋ ਪਰਮਾਤਮਾ ਨਾ ਕਰੇ ਦੇਖੋ ਕਿਸੇ ਦੇ ਅਕਾਊਂਟ ਦੇ ਵਿੱਚੋਂ ਕੋਈ ਸਾਰਾ ਪੈਸਾ ਨਿਕਲ ਜਾਵੇ। ਪਿੱਛੇ ਜਿਵੇਂ ਜਦੋਂ ਆਹ ਡੀਮੋਨੀਟਾਈਜੇਸ਼ਨ ਹੋਈ ਸੀਗੀ ਤਾਂ ਬਹੁਤ ਸਾਰੇ ਬੰਦਿਆਂ ਦੇ ਅਕਾਊਂਟ ਦੇ ਵਿੱਚ ਕੀ ਹੋਇਆ ਸੀਗਾ, ਹੈਕਰਾਂ ਨੇ ਪੈਸੇ ਕੱਢ ਲਏ ਸੀ। ਕਹਿੰਦਾ ਆਹ, ਉਹ ਪਹਿਲਾ ਸ਼ਬਦ ਕੀ ਕਹਿੰਦਾ? ਹਾਏ, ਮੈਂ ਤਾਂ ਖਾਕ ਸਵਾਹ ਹੋ ਗਿਆ। ਤਾਂ ਕਹਿਣ ਦਾ ਮਤਲਬ ਕੀ ਹੋ ਗਿਆ ਕਿ ਉਹਦਾ ਸਾਰਾ ਪੈਸਾ ਲੁੱਟਿਆ ਗਿਆ, ਵਿਚਾਰਾ ਕੀ ਹੋ ਗਿਆ? ਕੰਗਾਲ ਹੋ ਗਿਆ। ਇਸ ਤੋਂ ਇਲਾਵਾ ਕਈ ਵਾਰੀ ਜਿਵੇਂ ਮੰਨ ਲਓ ਕਿਸੇ ਡੈਥ ਹੋ ਜਾਂਦੀ ਆ, ਆਪਾਂ ਉਹਨੂੰ ਮਿਲ ਵੀ ਨਹੀਂ ਪਾਉਂਦੇ, ਉਹਦੇ ਅੰਤਿਮ ਦਰਸ਼ਨ ਨਹੀਂ ਕਰ ਪਾਉਂਦੇ, ਤਾਂ ਉਹ ਕਹਿ ਰਹੀ ਆ ਅਫਸੋਸ ਕਿ ਮੈਂ ਆਪਣੇ ਮੋਏ ਪਤੀ ਦਾ ਮੂੰਹ ਵੀ ਨਾ ਦੇਖ ਸਕੀ। ਠੀਕ ਹੈ, ਤਾਂ ਕਹਿਣ ਦਾ ਮਤਲਬ ਇਹ ਵੀ ਕੀ ਇੱਕ ਤਰ੍ਹਾਂ ਦਾ ਸ਼ੋਕ ਪ੍ਰਗਟ ਕਰ ਰਹੇ ਆ। ਜਾਂ ਫਿਰ ਆਪਾਂ ਕਿਸੇ ਦੀ ਡੈਥ ਦੇ ਬਾਰੇ ਸੁਣਦੇ ਆ ਜਦੋਂ ਆਪਾਂ ਨੂੰ ਯਕੀਨ ਨਹੀਂ ਹੁੰਦਾ, ਮਤਲਬ ਕਿ ਆਪਾਂ ਉਹ ਭਾਵ ਪ੍ਰਗਟ ਕਰਨਾ ਹੁੰਦਾ ਸ਼ੋਕ ਦਾ, ਆਪਾਂ ਕਹਿੰਦੇ ਉਫ ਕਿਹੋ ਜਿਹਾ ਭਾਣਾ ਵਰਤ ਗਿਆ। ਤਾਂ ਇਹ ਸਾਰੇ ਕੀ ਹੋ ਗਏ ਤੁਹਾਡੇ ਰਾਜੇ? ਸ਼ੋਕ ਵਾਚਕ ਹੋ ਗਏ। ਠੀਕ ਹੈ, ਤਾਂ ਅੱਗੇ ਚੱਲਦੇ ਆ ਜੀ ਆਪਾਂ ਨੈਕਸਟ। ਇਸ ਤੋਂ ਇਲਾਵਾ ਥਰਡ ਹੈ, ਨੈਕਸਟ ਆਪਾਂ ਕਰਦੇ ਹਾਂ ਬੇਟਾ ਹੈਰਾਨੀ ਵਾਚਕ ਵਿਸਮਕ। ਹੁਣ ਜਦੋਂ ਕਈ ਵਾਰੀ ਕੋਈ ਅਜਿਹੀ ਚੀਜ਼ ਹੋ ਜਾਂਦੀ ਹੈ ਜਿਹਦੀ ਆਪਾਂ ਨੂੰ ਉਮੀਦ ਨਹੀਂ ਹੁੰਦੀ, ਉੱਥੇ ਆਪਾਂ ਨੂੰ ਬੜੀ ਹੈਰਾਨੀ ਹੁੰਦੀ ਹੈ, ਤਾਂ ਉਹਨੂੰ ਆਪਾਂ ਕੀ ਕਵਾਂਗੇ ਰਾਜੇ? ਹੈਰਾਨੀ ਵਾਚਕ ਵਿਸਮਿਕ ਕਵਾਂਗੇ। ਤੇ ਇਹਦੇ ਵਾਸਤੇ ਜਿਹੜੇ ਆਪਣੇ ਵਿਸਮਿਕ ਯੂਜ਼ ਹੁੰਦੇ ਆ ਰਾਜੇ, ਜਿਵੇਂ ਉਹ, ਆਹਾ, ਹੈ, ਹੈ, ਹੈ ਦੋ ਵਾਰੀ, ਵਾਹ, ਵਾਹ, ਵਾਹ। ਹੁਣ ਜਿਵੇਂ ਮੰਨ ਲਓ ਕਿਸੇ ਤੋਂ ਆਪਾਂ ਕੋਈ ਗੱਲ ਪੁੱਛ ਰਹੀ ਹੋਈਏ, ਕੋਈ ਬੰਦਾ ਕੋਈ ਗੱਲ ਦੱਸਦਾ ਹੈ, ਆਪਾਂ ਹੁਣ ਗੱਲ ਪੁੱਛੀਏ ਤਾਂ ਉਹ ਇੱਕ ਨਵੀਂ ਕਹਾਣੀ ਸੁਣਾ ਦੇਵੇ ਆਪਾਂ ਨੂੰ, ਆਪਾਂ ਕਹਿੰਦੇ ਵਾਹ ਭਾਈ ਵਾਹ, ਇਹ ਤਾਂ ਤੂੰ ਨਵੀਂ ਕਹਾਣੀ ਸੁਣਾ ਦਿੱਤੀ। ਜਾਂ ਕੱਲਾ ਆਪਾਂ ਵਾਹ ਵਾਹ ਭਾਈ ਵਾਹ ਜਾਂ ਕੱਲਾ ਵਾਹ ਕਹਿ ਸਕਦੇ ਹਾਂ, ਵਾਹ ਇਹ ਤਾਂ ਤੂੰ ਇੱਕ ਨਵੀਂ ਕਹਾਣੀ ਸੁਣਾ ਦਿੱਤੀ। ਜਾਂ ਜਿਵੇਂ ਹੁਣ ਆਪਾਂ ਕੋਈ ਬੰਦਾ ਆਪਣਾ ਬਹੁਤ ਜਾਣਕਾਰ ਹੋਵੇ, ਆਪਾਂ ਕੱਲ ਦੇਖਿਆ ਹੋਵੇ, ਅੱਜ ਕੋਈ ਕਵੇ ਕਿ ਉਹਦਾ ਡੈਥ ਹੋ ਗਈ, ਤਾਂ ਆਪਾਂ ਕੀ ਹੈਰਾਨੀ ਪ੍ਰਗਟ ਕਰਦੇ ਆ? ਹੈ, ਉਸਦਾ ਸਰਗਵਾਸ ਹੋ ਗਿਆ। ਜਾਂ ਫਿਰ ਕਹਿੰਦਾ ਪਿੰਡਾਂ ਦੇ ਵਿੱਚ ਕਈ ਵਾਰੀ ਬੰਦਾ ਹੁੰਦਾ ਹੈ, ਉਹ ਤੋਂ ਉਮੀਦ ਨਹੀਂ ਹੁੰਦੀ ਵੀ ਉਹਦਾ ਦੂਜਾ ਵਿਆਹ ਹੋਊਗਾ, ਪਰ ਉਹਦਾ ਵਿਆਹ ਹੋ ਜਾਂਦਾ ਹੈ, ਕਹਿੰਦਾ ਹੈ ਉਸਨੇ ਦੂਜਾ ਵਿਆਹ ਕਰਵਾ ਲਿਆ। ਤਾਂ ਜਿਹੜੇ ਇਹ ਭਾਵ ਪ੍ਰਗਟ ਕਰ ਰਹੇ ਰਾਜੇ ਆਪਾਂ, ਇਹ ਸਾਰੇ ਕੀ ਨੇ? ਆਪਣੇ ਹੈਰਾਨੀ ਵਾਲੇ ਨੇ। ਨੈਕਸਟ ਗੱਲ ਕਰਦੇ ਆ ਆਪਾਂ ਸੂਚਨਾਵਾਚਕ ਨਾਮ ਤੋਂ ਕਲੀਅਰ ਹੈ, ਜਦੋਂ ਆਪਾਂ ਕਿਸੇ ਨੂੰ ਸੰਕੇਤ ਦੇਣਾ ਹੋਵੇ ਜਾਂ ਸੂਚਨਾ ਦੇਣੀ ਹੋਵੇ ਜਾਂ ਸੁਚੇਤ ਕਰਨਾ ਹੋਵੇ ਰਾਜੇ। ਜਿਵੇਂ ਹੁਣ ਸੁਣੋ ਜੀ, ਹਟੋ ਜੀ, ਖਬਰਦਾਰ, ਠਹਿਰ ਜਾ, ਠਹਿਰ ਸੋਰੀ ਠਹਿਰ ਜਰਾ। ਠੀਕ ਹੈ, ਇਹ ਸਾਰੇ ਜਿਹੜੇ ਹੈਗੇ ਆਪਣੇ ਕੀ ਨੇ? ਸੂਚਨਾਵਾਚਕ ਨੇ। ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ, ਦੇਖੋ ਕਹਿੰਦਾ ਹੋਸ਼ ਕਰ, ਅੱਗੇ ਤੋਂ ਇਹ ਗਲਤੀ ਨਾ ਕਰੀਂ। ਤਾਂ ਕਹਿਣ ਦਾ ਮਤਲਬ ਕੀ? ਆਪਾਂ ਉਹਨੂੰ ਸੁਚੇਤ ਕਰ ਰਹੇ ਹਾਂ, ਭਰਾਵਾ ਅੱਗੇ ਤੋਂ ਇਹ ਗਲਤੀ ਤੇਰੀ ਹੋਣੀ ਨਹੀਂ ਚਾਹੀਦੀ। ਕਹਿੰਦਾ ਜੀ ਦੇਖਿਓ, ਉਸ ਤੇ ਇਤਬਾਰ ਕਰਕੇ ਬੁਰੇ ਨਾ ਫਸ ਜਾਇਓ ਜਾਂ ਬੁਰੇ ਫਸ ਜਾਵੋਗੇ। ਕਹਿਣ ਦਾ ਮਤਲਬ ਕੀ ਹੈ ਕਿ ਉਸ ਬੰਦੇ ਨੂੰ ਪਹਿਲਾਂ ਹੱਥ ਲੱਗੇ ਹੋਣਗੇ, ਉਹ ਦੂਜਿਆਂ ਨੂੰ ਕੀ ਕਰ ਰਿਹਾ? ਖਬਰਦਾਰ ਕਰ ਰਿਹਾ। ਠੀਕ ਹੈ, ਜਾਂ ਕਹਿ ਲਓ ਵੀ ਸੁਚੇਤ ਕਰ ਰਿਹਾ। ਜਾਂ ਫਿਰ ਇਸ ਤੋਂ ਇਲਾਵਾ ਆਪਾਂ ਕਹਿ ਸਕਦੇ ਹਾਂ ਸੁਣੋ ਜੀ। ਠੀਕ ਹੈ, ਕੋਈ ਵੀ ਹੋ ਸਕਦਾ, ਮੰਨ ਲਓ ਆਪਾਂ ਆਪਦੇ ਵੱਲੋਂ ਬਣਾ ਲੈਂਦੇ ਹਾਂ ਸੁਣੋ ਜੀ, ਉਸ ਤੋਂ ਬਾਅਦ ਵਿਸਮਿਕ ਚਿੰਨ੍ਹ ਆਊਗਾ। ਠੀਕ ਹੈ ਜੀ, ਸੁਣੋ ਜੀ, ਇਸ ਦੀ ਵੀ ਬੇਨਤੀ ਪ੍ਰਵਾਨ ਕਰੋ, ਇਸ ਦੀ ਵੀ ਬੇਨਤੀ ਪ੍ਰਵਾਨ ਕਰੋ। ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਹਾਂ, ਕੋਈ ਰਿਕੁਐਸਟ ਕਰ ਰਿਹਾ, ਆਪਾਂ ਕਹਿ ਦਿੰਦੇ ਹਾਂ ਵੀ ਹਾਂਜੀ ਸਰ ਜੀ, ਇਹਦੀ ਵੀ ਬੇਨਤੀ ਕੀ ਕਰੋ? ਪ੍ਰਵਾਨ ਕਰੋ। ਤਾਂ ਕਹਿਣ ਦਾ ਮਤਲਬ ਇਹ ਕਿ ਸਾਰੇ ਕੀ ਨੇ? ਆਪਣੇ ਸੂਚਨਾ ਵਾਚਕ ਵਿਸਮਿਕ ਨੇ। ਨੈਕਸਟ ਗੱਲ ਕਰਦੇ ਹਾਂ ਆਪਾਂ, ਸੰਬੋਧਨੀ ਆ ਗਏ ਰਾਜੇ। ਸੰਬੋਧਨੀ ਦਾ ਮਤਲਬ ਕੀ ਹੈ? ਕਿ ਕਿਸੇ ਨੂੰ ਬੁਲਾਉਣਾ ਹੋਵੇ ਆਪਾਂ, ਠੀਕ ਹੈ ਜੀ, ਤਾਂ ਉਹਦੇ ਵਾਸਤੇ ਆਪਾਂ ਕੀ ਕਰਦੇ ਹਾਂ ਰਾਜੇ? ਸੰਬੋਧਨੀ ਵਾਚਕ ਵਿਸਮਿਕ ਯੂਜ਼ ਕਰਦੇ ਹਾਂ। ਤਾਂ ਹੁਣ ਦੇਖੋ ਜਿਹੜਾ ਸੰਬੋਧਨ ਹੁੰਦਾ ਰਾਜੇ, ਸੰਬੋਧਨ ਤੋਂ ਅਲੱਗ ਅਲੱਗ ਸੰਬੋਧਨ ਕਰ ਸਕਦੇ ਹਾਂ ਆਪਾਂ। ਠੀਕ ਹੈ, ਜਾਂ ਤਾਂ ਆਪਾਂ ਸੰਬੋਧਨ ਤੋਂ ਸ਼ਬਦ ਖੁਸ਼ੀ ਵਾਸਤੇ ਵੀ ਵਰਤ ਸਕਦੇ ਹਾਂ, ਗਮੀ ਵਾਸਤੇ ਵੀ, ਹੈਰਾਨੀ ਵਾਸਤੇ ਵੀ, ਸ਼ੁਕਰਾਨੇ ਵਾਸਤੇ ਵੀ ਵਰਤ ਸਕਦੇ ਹਾਂ। ਜਿਵੇਂ ਨੀ ਕੁੜੀਏ, ਓਏ ਕਾਕਾ, ਓਏ ਮੁੰਡਿਓ, ਵੇ ਬੀਬਾ। ਠੀਕ ਹੈ, ਵੱਖਰੇ ਵੱਖਰੇ ਹੁੰਦੇ ਆ। ਜਿਵੇਂ ਹੁਣ ਦੇਖੋ ਆਪਾਂ ਉਹਨਾਂ ਨੂੰ ਕੀ ਕਰ ਰਹੇ ਹਾਂ, ਬੱਚਿਆਂ ਨੂੰ ਆਪਾਂ ਕੀ ਡਾਂਟ ਰਹੇ ਹਾਂ? ਓਏ ਮੁੰਡਿਓ, ਰੌਲਾ ਨਾ ਪਾਵੋ। ਠੀਕ ਹੈ, ਰੌਲਾ ਨਾ ਪਾਵੋ। ਠੀਕ ਹੈ ਜੀ, ਓਏ ਮੁੰਡਿਓ, ਓਏ ਮੁੰਡਿਓ ਦਾ ਮਤਲਬ ਕੀ? ਜਿਹੜੇ ਸਾਰੇ ਕਲਾਸ ਦੇ ਵਿੱਚ ਮੁੰਡੇ ਰੌਲਾ ਪਾ ਰਹੇ ਹੋਣਗੇ, ਆਪਾਂ ਉਹਨਾਂ ਨੂੰ ਕੀ ਕਰ ਰਹੇ ਹਾਂ? ਸੁਚੇਤ ਕਰ ਰਹੇ ਹਾਂ, ਮਤਲਬ ਕਹਿ ਰਹੇ ਹਾਂ, ਸੰਬੋਧਨ ਕਰ ਰਹੇ ਹਾਂ। ਨੀ ਕੁੜੀਏ, ਪੱਖਾ ਬੰਦ ਕਰ ਦੇ। ਵੇ ਬੀਬਾ, ਚੁੱਪ ਕਰ ਜਾ। ਠੀਕ ਹੈ, ਜਾਂ ਆਪਾਂ ਕਹਿ ਸਕਦੇ ਹਾਂ ਰਾਜੇ, ਸੰਬੋਧਨ ਦੇ ਵਿੱਚ ਇਹ ਵੀ ਆ ਜਾਂਦਾ ਹੁੰਦਾ ਹੈ, ਜਿਵੇਂ ਆਪਾਂ ਕਹਿ ਦਈਏ ਨੀ ਕੁੜੀਏ, ਨੀ ਕੁੜੀਏ, ਬਹੁਤਾ ਲੁੱਤਰ ਲੁੱਤਰ ਨਾ ਕਰ। ਲੁੱਤਰ ਲੁੱਤਰ ਦਾ ਮਤਲਬ ਹੁੰਦਾ ਹੈ ਕਿ ਪਿੰਡਾਂ ਵਿੱਚ ਕਹਿ ਦਿੰਦੇ ਆ ਕਿ ਭਾਈ ਥੋੜਾ ਜਿਹਾ ਕੀ ਆ, ਘੱਟ ਬੋਲਿਆ ਕਰੋ, ਕੁੜੀਆਂ ਨੂੰ ਕਹਿ ਦਿੰਦੇ ਆ, ਬਹੁਤਾ ਲੁੱਤਰ ਲੁੱਤਰ ਨਾ ਕਰ। ਠੀਕ ਹੈ, ਜਾਂ ਫਿਰ ਇਸ ਤਰ੍ਹਾਂ ਕਹਿ ਸਕਦੇ ਆ ਆਪਾਂ, ਓਏ ਝੱਲਿਆ, ਓਏ ਝੱਲਿਆ, ਕੋਈ ਕੰਮ ਦੀ ਗੱਲ ਕਰ, ਕੋਈ ਕੰਮ ਦੀ ਗੱਲ ਕਰ। ਕਹਿਣ ਦਾ ਮਤਲਬ ਇਹ ਸਾਰੇ ਕੀ ਨੇ ਤੁਹਾਡੇ? ਸੰਬੋਧਨੀ ਨੇ। ਕਿਸ ਨੂੰ ਬੁਲਾ ਰਹੇ ਆ ਆਪਾਂ? ਓਏ ਮੁੰਡਿਓ, ਨੀ ਕੁੜੀਓ, ਵੇ ਬੀਬਾ, ਨੀ ਕੁੜੀਏ, ਓਏ ਓਏ ਝੱਲਿਆ।
ਠੀਕ ਹੈ, ਇਹ ਸਾਰੇ ਕੀ ਹੈ ਤੁਹਾਡੇ ਸੰਬੋਧਨੀ ਵਿਸਮਿਕ ਨੇ। ਨੈਕਸਟ ਅਗਰ ਆਪਾਂ ਗੱਲ ਕਰੀਏ ਰਾਜੇ ਸਤਿਕਾਰਵਾਚਕ, ਠੀਕ ਹੈ ਜੀ, ਨਾਮ ਤੋਂ ਕਲੀਅਰ ਹੈ ਜਦੋਂ ਕਿਸੇ ਭਾਵ ਪਿਆਰ ਦੇ ਭਾਵ ਨੂੰ ਪ੍ਰਗਟ ਕਰਨਾ, ਸਤਿਕਾਰ ਨੂੰ ਕਰਨਾ, ਜਿਵੇਂ ਆਪਾਂ ਕਹਿ ਦਿੰਦੇ ਧੰਨ ਭਾਗ ਜੀ ਆਇਆਂ ਨੂੰ, ਆਓ ਜੀ, ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਈਏ ਜੀ ਆਇਆਂ ਨੂੰ ਤੁਸੀਂ ਬੜੀ ਦੇਰ ਮਗਰੋਂ ਦਰਸ਼ਨ ਦਿੱਤੇ ਹਨ, ਆਓ ਜੀ ਆਰਾਮ ਨਾਲ ਖੁੱਲੇ ਹੋ ਕੇ ਬੈਠੋ, ਠੀਕ ਹੈ, ਆਪਾਂ ਉਹਨੂੰ ਕੀ ਕਰ ਰਹੇ ਹਾਂ, ਸਤਿਕਾਰ ਦੇ ਰਹੇ ਹਾਂ। ਜਾਂ ਆਪਾਂ ਕਹਿ ਦਿੰਦੇ ਹੁੰਦੇ ਹਾਂ ਧੰਨ ਭਾਗ, ਇਹ ਤੁਸੀਂ ਆਮ ਹੀ ਸੁਣਦੇ ਹੋਵੋਗੇ, ਧੰਨ ਭਾਗ ਅੱਜ ਕੀੜੀ ਦੇ ਘਰ ਨਰਾਇਣ ਆਏ, ਅੱਜ ਕੀੜੀ ਦੇ ਘਰ ਨਰਾਇਣ ਆਏ, ਮਤਲਬ ਕਿ ਜਦੋਂ ਬਹੁਤ ਜ਼ਿਆਦਾ ਉੱਚੀ ਪਦਵੀ ਵਾਲਾ ਬੰਦਾ ਕਿਸੇ ਗਰੀਬ ਦੇ ਘਰ ਜਾਵੇ, ਠੀਕ ਹੈ, ਨਰਾਇਣ ਆਏ। ਜਾਂ ਫਿਰ ਠੀਕ ਹੈ ਜੀ, ਇਹ ਸਾਰੇ ਜਿਹੜੇ ਹੈਗੇ ਆਪਣੇ ਕੀ ਹੈ ਰਾਜੇ, ਜਿਵੇਂ ਧੰਨ ਭਾਗ, ਆਓ ਜੀ, ਜੀ ਆਇਆਂ ਨੂੰ ਕੀ ਬਣ ਗਏ, ਤੁਹਾਡੇ ਸਤਿਕਾਰਵਾਚਕ ਬਣ ਗਏ। ਇਸ ਤੋਂ ਇਲਾਵਾ ਫਟਕਾਰਵਾਚਕ, ਇਹ ਤਾਂ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣੂ ਹੋਵੋਗੇ, ਇਹ ਆਪਣੇ ਘਰ ਦੇ ਆਪਾਂ ਨੂੰ 24 ਘੰਟੇ ਪਾਉਂਦੇ ਆ ਫਟਕਾਰ, ਠੀਕ ਹੈ, ਇਹਦੇ ਤਾਂ ਜਿੰਨੇ ਮਰਜ਼ੀ ਸ਼ਬਦ ਆਪਾਂ ਨੂੰ ਕੀ ਹੈ ਯਾਦ ਹੋਣਗੇ, ਇਹ ਪੇਪਰ ਦੇ ਵਿੱਚ ਨਹੀਂ ਭੁੱਲਦੇ, ਇਹ ਲਾਂਤ ਪਾਉਣ ਵਾਸਤੇ, ਫਟਕਾਰ ਪਾਉਣ ਵਾਸਤੇ ਹੈ। ਜਿਵੇਂ ਆਪਾਂ ਕਹਿੰਦੇ ਲੱਖ ਲਾਂਤ ਫਿਟੇ ਮੂੰਹ, ਠੀਕ ਹੈ, ਦਰ ਫਿਟੇ ਮੂੰਹ ਦਫਾ ਹੋ, ਠੀਕ ਹੈ, ਇਹ ਸਾਰੇ ਕੀ ਨੇ, ਫਟਕਾਰਵਾਚਕ ਨੇ, ਇਹ ਤਾਂ ਫਟਕਾਰਾਂ ਆਪਾਂ ਨੂੰ ਪੈਂਦੀਆਂ ਹੀ ਰਹਿੰਦੀਆਂ। ਜਿਵੇਂ ਆਪਣੇ ਘਰ ਦੇ ਕਹਿ ਦਿੰਦੇ ਲੱਖ ਲਾਂਤ ਤੇਰਾ, ਇਹ ਵੀ ਪੇਪਰ ਕਲੀਅਰ ਨਹੀਂ ਹੋਇਆ, ਲੱਖ ਲਾਂਤ ਪਿਤਾ ਸਾਹਮਣੇ ਬੋਲਦਿਆਂ ਤੈਨੂੰ ਸ਼ਰਮ ਨਾ ਆਈ, ਤਾਂ ਇੱਕ ਅੱਜ ਕੱਲ੍ਹ ਜਿਵੇਂ ਔਲਾਦ ਆਪਣੇ ਆਪ ਨੂੰ ਬਹੁਤ ਸਿਆਣੀ ਸਮਝਣ ਲੱਗ ਗਈ ਆਪਣੇ ਮਾਂ ਬਾਪ ਦੇ ਅੱਗੇ ਬੋਲਦੀ ਹੈ ਰਾਜੇ, ਤਾਂ ਉਹ ਇੱਕ ਮਾੜੀ ਗੱਲ ਹੈ ਉਹਦੇ, ਉਹਨਾਂ ਵਾਸਤੇ ਰਿਐਲਿਟੀ ਦੇ ਵਿੱਚ ਲੱਖ ਲਾਂਤ ਹੈ, ਠੀਕ ਹੈ, ਲੱਖ ਲਾਂਤ ਜਿਹੜੇ ਆਪਣੇ ਮਾਂ ਬਾਪ ਦੇ ਸਾਹਮਣੇ ਬੋਲਦੇ ਆ, ਫਿਟੇ ਮੂੰਹ ਤੂੰ ਇਹ ਭੈੜਾ ਕੰਮ ਕੀਤਾ, ਠੀਕ ਹੈ, ਜਿਵੇਂ ਕਿਸੇ ਨੇ ਚੋਰੀ ਕੀਤੀ ਹੋਵੇ, ਬਿਸ਼ਰਮਾ ਤੂੰ ਤਾਂ ਖਾਨਦਾਨ ਨੂੰ ਮਿੱਟੀ ਵਿੱਚ ਹੀ ਰੋਲ ਦਿੱਤਾ, ਜੇ ਕੋਈ ਵਿਚਾਰਾ ਭੱਜ ਭੁੱਜ ਕੇ ਵਿਆਹ ਕਰਵਾ ਲਵੇ, ਹੈ ਨਾ, ਉਹਨੂੰ ਕਹਿੰਦੇ ਆ, ਕਹਿੰਦਾ ਦਫਾ ਹੋ ਮੇਰੇ ਮੱਥੇ ਨਾ ਲੱਗੀ, ਜਾਂ ਕਿਸੇ ਨਾਲ ਲੜਾਈ ਹੋ ਜੇ ਆਪਣੀ, ਤਾਂ ਕਹਿਣ ਦਾ ਮਤਲਬ ਇਹ ਸਾਰੇ ਕੀ ਨੇ, ਆਪਣੇ ਫਟਕਾਰ ਆਏ ਆ ਭਾਈ, ਠੀਕ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਲੱਖ ਲਾਂਤ ਤੇਰਾ ਇਸ ਵਾਰੀ ਪੇਪਰ ਨਹੀਂ ਕਲੀਅਰ ਹੋਇਆ, ਠੀਕ ਹੈ, ਤਾਂ ਦਿਲ ਤੇ ਨਾ ਲਿਓ ਭਾਈ, ਫਟਕਾਰਾਂ ਤਾਂ ਪੈਂਦੀਆਂ ਰਹਿੰਦੀਆਂ। ਅੱਗੇ ਗੱਲ ਕਰਦੇ ਹਾਂ ਜੀ ਅਸੀਸ ਵਾਚਕ, ਇਹ ਸਾਰਿਆਂ ਨੂੰ ਦੇਣੀ ਚਾਹੀਦੀ ਹੈ ਭਾਈ ਅਸੀਸ, ਆਪਦੇ ਤੋਂ ਵੱਡੇ ਛੋਟੇ ਨੂੰ, ਤਾਂ ਕਹਿੰਦੇ ਜੀ ਜੇ ਕਿਸੇ ਨੂੰ ਆਸ਼ੀਰਵਾਦ ਦੇਣਾ ਹੋਵੇ, ਅਸੀਸ ਦੇਣੀ ਹੋਵੇ, ਜਿਵੇਂ ਕਹਿ ਦਿੰਦੇ ਆ ਸਾਈਂ ਜੀਵੇ, ਖੁਸ਼ ਰਹੋ, ਜਵਾਨੀਆਂ ਮਾਣੋ, ਜਿਉਂਦਾ ਰਹੋ, ਠੀਕ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਸਾਈਂ ਜੀਵੇ, ਤੂੰ ਉਸ ਗਰੀਬ ਦੀ ਮਦਦ ਕਰਕੇ ਪੁੰਨ ਖੱਟਿਆ, ਤਾਂ ਆਪਾਂ ਨੂੰ ਖੁਸ਼ੀ ਹੋਈ ਵੀ ਉਹ ਬੰਦੇ ਨੇ ਕੀ ਕੀਤਾ, ਉਸ ਗਰੀਬ ਦੀ ਮਦਦ ਕੀਤੀ, ਤਾਂ ਸਾਈਂ ਜੀਵੇ, ਠੀਕ ਹੈ, ਸ਼ਬਦ ਕੀ ਹੈ ਤੁਹਾਡਾ ਇੱਥੇ, ਅਸੀਸ ਵਾਚਕ ਹੈ, ਖੁਸ਼ ਰਹੋ, ਇਸ ਤਰ੍ਹਾਂ ਹੀ ਲੋੜਵੰਦਾਂ ਦੀ ਸਹਾਇਤਾ ਕਰਦੇ ਰਹੋ, ਜਿਉਂਦੇ ਰਹੋ, ਲੰਮੀ ਉਮਰ ਮਾਣੋ, ਤਾਂ ਇਹ ਸਾਰੇ ਕੀ ਹੋ ਗਏ ਤੁਹਾਡੇ ਰਾਜੇ, ਅਸੀਸ ਵਾਚਕ ਹੋ ਗਏ। ਜਿਵੇਂ ਆਪਾਂ ਕਹਿ ਦਿੰਦੇ ਹਾਂ ਜਵਾਨੀਆਂ ਮਾਣੋ ਜਾਂ ਜਵਾਨੀ ਮਾਣੋ, ਠੀਕ ਹੈ, ਸਿੰਗਲ ਵੀ ਕਹਿ ਸਕਦੇ ਹਾਂ ਆਪਾਂ, ਜਵਾਨੀ ਮਾਣੋ, ਉਸ ਤੋਂ ਬਾਅਦ ਆਪਾਂ ਕਹਿ ਦਾਂਗੇ ਤੱਤੀ ਵਾਹ ਨਾ ਲੱਗੇ, ਤੱਤੀ ਵਾਹ ਦਾ ਮਤਲਬ ਕੀ ਹੈ, ਲੰਬੀ ਉਮਰ ਹੋਵੇ ਤੇਰੀ ਭਾਈ, ਤੱਤੀ ਵਾਹ ਨਾ ਲੱਗੇ, ਠੀਕ ਹੈ, ਇਹ ਅਕਸਰ ਆਪਣੇ ਸਿਆਣੇ ਕਹਿ ਦਿੰਦੇ ਘਰਾਂ ਦੇ ਵਿੱਚ, ਤਾਂ ਇਹ ਸਾਰੇ ਕੀ ਹੈ ਤੁਹਾਡੇ ਅਸੀਸ ਵਾਚਕ ਹੈ। ਤਾਂ ਲਾਸਟ ਵਨ ਹੈਗਾ ਜੀ ਤੁਹਾਡਾ ਇੱਛਾ ਵਾਚਕ, ਇਹ ਵੀ ਬਹੁਤ ਹੈ ਜੀ, ਥੋੜੀਆਂ ਜਿਹੀਆਂ ਇੱਛਾ ਮਾਰ ਕੇ ਰੱਖਿਆ ਕਰੋ, ਜ਼ਿਆਦਾ ਇੱਛਾ ਵੀ ਚੰਗੀਆਂ ਨਹੀਂ ਹੁੰਦੀਆਂ ਗੀਆਂ, ਪਰ ਇੱਛਾ ਰੱਖਣੀ ਵੀ ਬਹੁਤ ਜ਼ਰੂਰੀ ਹੈ, ਜਿਵੇਂ ਆਪਣੇ ਕੋਈ ਭਾਵ ਪ੍ਰਗਟ ਕਰਨੇ ਵੀ, ਹਾਂ, ਆਪਣੇ ਮਨ ਦੀਆਂ ਇੱਛਾਵਾਂ, ਜਿਵੇਂ ਜਿਵੇਂ ਹੇ ਕਰਤਾਰ, ਹੇ ਵਾਹਿਗੁਰੂ, ਜੇ ਕਦੇ ਕਾਸ਼, ਠੀਕ ਹੈ ਜੀ, ਕਹਿੰਦਾ ਕਾਸ਼ ਮੇਰੇ ਕੋਲ ਵੀ ਕਾਰ ਹੁੰਦੀ, ਠੀਕ ਹੈ ਜੀ, ਇਹ ਬੜੀ ਇੱਛਾ, ਸਭ ਦੀ ਇੱਛਾ ਭਾਈ, ਹੇ ਨਿਰੰਕਾਰ ਮੇਰ ਦੀ ਦਾਤ ਬਖਸ਼, ਇਹ ਕੋਈ ਕੋਈ ਮੰਗਦਾ ਭਾਈ, ਹੇ ਬਖਸ਼ਿੰਦ ਇਸ ਪਾਪੀ ਨੂੰ ਬਖਸ਼ ਲੈ, ਤਾਂ ਪਰਮਾਤਮਾ ਦੇ ਨਾਮ ਨੇ, ਹੇ ਵਾਹਿਗੁਰੂ ਇਸ ਪਾਪੀ ਨੂੰ ਬਖਸ਼ ਲੈ, ਤਾਂ ਇਹ ਸਾਰੇ ਕੀ ਨੇ ਤੁਹਾਡੇ ਰਾਜੇ, ਇੱਛਾ ਵਾਚਕ ਨੇ। ਜਾਂ ਆਪਾਂ ਕਹਿ ਦਿੰਦੇ ਹਾਂ ਕਾਸ਼ ਮੇਰਾ ਵੀ ਟਾਈਪਿੰਗ ਟੈਸਟ ਕਲੀਅਰ ਹੋ ਜਾਂਦਾ, ਕਾਸ਼ ਮੈਂ ਵੀ ਮਿਹਨਤ ਕਰ ਲੈਂਦਾ, ਤਾਂ ਇਹ ਸਾਰੇ ਜਿਹੜੇ ਹੈਗੇ ਰਾਜੇ ਤੁਹਾਡੇ ਕੀ ਨੇ, ਇੱਛਾ ਵਾਚਕ ਨੇ। ਤਾਂ ਬਹੁਤ ਛੋਟਾ ਜਿਹਾ ਟੌਪਿਕ ਸੀਗਾ, ਬਹੁਤ ਸੌਖਾ ਸੀ, ਪਰ ਤੁਹਾਡੇ ਨਾਲ ਸ਼ੇਅਰ ਕਰਨਾ ਬਹੁਤ ਜ਼ਰੂਰੀ ਸੀ ਰਾਜੇ, ਕਿਉਂਕਿ ਬਹੁਤ ਸਾਰੇ ਬੱਚੇ ਆ ਜਿਹੜੇ ਬਿਲਕੁਲ ਫਸਟ ਟਾਈਮ ਤਿਆਰੀ ਕਰ ਰਹੇ ਆ, ਤਾਂ ਇਸ ਕਰਕੇ ਸਾਰੇ ਟੌਪਿਕ ਕਰਾਉਣੇ ਜ਼ਰੂਰੀ ਹੈ। ਤਾਂ ਚਲੋ ਜੀ, ਆਪਾਂ ਥੋੜ੍ਹਾ ਜਿਹਾ ਆਪਣਾ ਕੀ ਹੈ ਟੈਸਟ, ਆਪਾਂ ਆਪਣੇ ਆਪ ਨੂੰ ਕੀ ਕਰ ਲਈਏ, ਦੇਖ ਲਈਏ ਵੀ ਆਪਣੀ ਤਿਆਰੀ ਦਾ ਲੈਵਲ ਕਿਵੇਂ ਚੱਲਦਾ, ਤਾਂ ਇਸ ਤਰ੍ਹਾਂ ਦੇ ਕੁਐਸਚਨ ਹੀ ਆਉਣਗੇ। ਕਹਿੰਦਾ ਜੀ ਜਿਹੜੇ ਸ਼ਬਦ ਮਨ ਦੀ ਖੁਸ਼ੀ, ਗਮੀ, ਹੈਰਾਨੀ ਨੂੰ ਪ੍ਰਗਟ ਕਰਨ, ਤਾਂ ਉਹਨੂੰ ਕੀ ਕਹਿੰਦੇ ਆ, ਮੈਂ ਹੁਣੇ ਦੱਸ ਕੇ ਆਇਆ ਰਾਜੇ, ਤੁਸੀਂ ਮੈਨੂੰ ਦੱਸਣਾ ਵੀ ਤੁਹਾਡੇ ਕਿੰਨੇ ਕੁਐਸਚਨ ਠੀਕ ਨੇ, ਇਹ ਫਸਟ ਕੁਐਸਚਨ ਹੈ ਆਪਣਾ, ਤਾਂ ਉਹਨੂੰ ਕੀ ਕਹਿੰਦੇ ਆ, ਨਾਂਵ, ਪੜਨਾਂਵ, ਸੰਬੰਧਕ ਜਾਂ ਵਿਸਮਿਕ ਕਹਿੰਦੇ ਆ, ਤਾਂ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਰਾਜੇ, ਵਿਸਮਿਕ ਕਹਿੰਦੇ ਆ ਜਿਹੜੇ ਆਪਣੀ ਖੁਸ਼ੀ, ਗਮੀ, ਹੈਰਾਨੀ, ਡਰ ਭਾਵ ਨੂੰ ਪ੍ਰਗਟ ਕਰਦੇ ਆ। ਨੈਕਸਟ ਗੱਲ ਕਰਦੇ ਹਾਂ ਜੀ ਸੈਕੰਡ ਕੁਐਸਚਨ, ਇਹ ਤੁਸੀਂ ਮੈਨੂੰ ਦੱਸ ਸਕਦੇ ਹੋ, ਵਿਸਮਿਕ ਚਿੰਨ੍ਹ ਕਿਹੜਾ ਹੁੰਦਾ, ਕੁਐਸਚਨ ਮਾਰਕ, ਸੈਮੀ ਕੋਲਮ, ਠੀਕ ਹੈ ਜੀ, ਆ ਨੋਟ ਇਕੁਅਲ ਟੂ ਦਾ ਸਾਈਨ ਹੁੰਦਾ ਜੀ, ਤੇ ਇਹ ਹੁੰਦਾ ਜੀ ਵਿਸ਼ਰਾਮ, ਤਾਂ ਇਹ ਹੁੰਦਾ ਜੀ ਤੁਹਾਡਾ ਨੋਟ ਇਕੁਅਲ ਟੂ, ਜਿਹਨੂੰ ਇੰਗਲਿਸ਼ ਦੇ ਵਿੱਚ ਕਹਿ ਦਿੰਦੇ ਆ ਨੋਟ ਇਕੁਅਲ ਟੂ, ਠੀਕ ਹੈ, ਰਹਾਓ ਹੁੰਦਾ ਇਹ, ਰਹਾਓ। ਨੈਕਸਟ ਗੱਲ ਕਰਦੇ ਆ ਜੀ ਥਰਡ ਵਨ, ਇਹ ਤੁਸੀਂ ਮੈਨੂੰ ਦੱਸਣਾ ਜੀ ਸੰਬੋਧਨੀ ਵਿਸਮਿਕ ਚੁਣੋ, ਤਾਂ ਸੰਬੋਧਨ ਵਾਲੇ ਕਿਹੜੇ ਨੇ, ਵੇ, ਨੀ, ਵੇ ਬੀਬਾ, ਦਰ ਫਿਟੇ ਮੂੰਹ, ਕਾਸ਼, ਹਾਏ ਹਾਏ। ਤਾਂ ਦੇਖੋ ਕਿਸੇ ਨੂੰ ਬੁਲਾਉਣਾ ਹੋਵੇ ਵੇ, ਨੀ, ਵੇ ਬੀਬਾ, ਓਏ ਮੁੰਡਿਆ, ਤਾਂ ਪਹਿਲੇ ਜਿਹੜੇ ਹੈਗੇ ਰਾਜੇ ਤੁਹਾਡੇ ਕੀ ਨੇ, ਸੰਬੋਧਨੀ ਨੇ। ਤਾਂ ਦਰ ਫਿਟੇ ਮੂੰਹ ਕੀ ਆ, ਫਟਕਾਰ ਵਾਲੇ, ਠੀਕ ਹੈ ਜੀ, ਆ ਇੱਛਾ ਵਾਲੇ, ਕਾਸ਼, ਠੀਕ ਹੈ ਜੀ, ਹਾਏ ਹਾਏ, ਤਾਂ ਹਾਏ ਹਾਏ ਤੁਸੀਂ ਮੈਨੂੰ ਦੱਸਿਓ ਹਾਏ ਹਾਏ ਕੀ ਆ ਭਾਈ, ਇਹ ਤੁਸੀਂ ਮੈਨੂੰ ਮੈਸੇਜ ਦੇ ਕਮੈਂਟ ਬਾਕਸ ਦੇ ਵਿੱਚ ਦੱਸਣਾ। ਨੈਕਸਟ ਗੱਲ ਕਰਦੇ ਹਾਂ ਜੀ ਆਪਾਂ, ਹਾਏ ਓ ਰੱਬਾ, ਅ
ਪ੍ਰਸ਼ੰਸਾਵਾਚਕ ਨੇ, ਸ਼ੋਕਵਾਚਕ ਨੇ, ਸੂਚਨਾਵਾਚਕ ਜਾਂ ਸਤਿਕਾਰਵਾਚਕ। ਤਾਂ ਰਾਜੇ ਹਾਇਓ ਰੱਬਾ ਜਾਂ ਅਫਸੋਸ ਕਰਦੇ ਆਪਾਂ, ਅਫਸੋਸ ਦਾ ਮਤਲਬ ਵੀ ਕੀ ਹੁੰਦਾ, ਸ਼ੋਕ, ਦੁੱਖ ਦਾ ਪ੍ਰਗਟਾਵਾ ਕਰਨਾ। ਤਾਂ ਨੈਕਸਟ ਆਪਾਂ ਕਰਦੇ ਹਾਂ ਜੀ, ਜਾਗਦੇ ਰਹੋ, ਠਹਿਰ ਜਾਓ, ਹੁਸ਼ਿਆਰ ਸ਼ਬਦ ਕਿਸ ਦੇ ਵਿਸਮਕ ਨੇ, ਤਾਂ ਕਾਹਦੇ ਵਾਸਤੇ ਵਰਤਦੇ ਆਪਾਂ ਰਾਤ ਨੂੰ ਚੌਂਕੀਦਾਰ ਬੋਲਦਾ ਨਾ, ਹੁਸ਼ਿਆਰ ਜਾਗਦੇ ਰਹੋ। ਤਾਂ ਪ੍ਰਸ਼ੰਸਾਵਾਚਕ, ਸੂਚਨਾਵਾਚਕ, ਇੱਛਾਵਾਚਕ ਜਾਂ ਸ਼ੋਕਵਾਚਕ। ਤਾਂ ਆਪਾਂ ਨੂੰ ਸੁਚੇਤ ਕਰ ਰਹੇ ਰਾਜੇ, ਤਾਂ ਇਹ ਕੀ ਹੋ ਗਏ, ਤੁਹਾਡੇ ਸੂਚਨਾਵਾਚਕ ਹੋ ਗਏ। ਤਾਂ ਚਿੰਤਾ ਨਾ ਕਰੋ, ਇਸ ਤਰ੍ਹਾਂ ਦੇ ਤੁਹਾਨੂੰ ਬਹੁਤ ਵਧੀਆ MCQ ਤਿਆਰ ਹੋ ਰਹੇ ਆ, ਥੋੜਾ ਜਿਹਾ ਟਾਈਮ ਲੱਗੂਗਾ, ਨੈਕਸਟ ਵੀਕ ਤੱਕ ਆ ਜਾਣਗੇ। ਤਾਂ ਆ ਦੱਸੋ ਜੀ, ਕਹਿੰਦਾ ਹੈ ਇਹ ਕੀ ਹੋ ਗਿਆ, ਵਾਕ ਵਿੱਚ ਕਿਸ ਪ੍ਰਕਾਰ ਦੇ ਵਿਸਮਕ ਦੀ ਵਰਤੋਂ ਹੋਈ ਹੈ ਇਹ ਕੀ ਹੋ ਗਿਆ। ਤਾਂ ਕੀ ਹੈ ਰਾਜੇ ਇਹ, ਫਟਕਾਰ ਹੈ, ਪ੍ਰਸ਼ੰਸਾ ਹੈ, ਸੂਚਨਾ ਜਾਂ ਹੈਰਾਨੀ ਹੈ। ਤਾਂ ਹੈ ਸ਼ਬਦ ਜਿਹੜਾ ਹੈਗਾ ਰਾਜੇ, ਹੈਰਾਨੀ ਨੂੰ ਪ੍ਰਗਟ ਕਰਦਾ। ਤਾਂ ਕਹਿੰਦਾ ਜੀ ਹੈ, ਤੇਰਾ ਵੀ ਪੇਪਰ ਕਲੀਅਰ ਹੋ ਗਿਆ, ਭਾਵੇਂ ਆਪਦਾ ਨਾ ਹੋਵੇ, ਦੂਜੇ ਦਾ ਹੋ ਗਿਆ, ਹੈ ਤੇਰਾ ਵੀ ਹੋ ਗਿਆ। ਤਾਂ ਕਹਿਣ ਦਾ ਮਤਲਬ ਆਪਣੇ ਤੱਕ ਰੱਖਿਆ ਕਰੋ ਭਾਈ, ਠੀਕ ਹੈ। ਤਾਂ ਲਾਸਟ ਵਨ ਤੁਹਾਡੇ ਵਾਸਤੇ ਕੁਐਸਚਨ ਆ ਰਾਜੇ, ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਆ, ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਆਈ ਹੋਪ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਇਹ ਜਿਹੜਾ ਥੰਬ ਵਾਲਾ ਹੈਗਾ ਬਟਨ ਜਾਂ ਨੱਪ ਦਿਓ, ਕਮੈਂਟ ਤੁਸੀਂ ਮੈਨੂੰ ਜ਼ਰੂਰ ਕਰਨਾ, ਤੇ ਸ਼ੇਅਰ ਕਹਿੰਦੇ ਜੀ ਕਰ ਭਲਾ ਹੋ ਭਲਾ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਭਾਈ। ਸਬਸਕ੍ਰਾਈਬ ਦਾ ਕੋਈ ਮੁੱਲ ਨਹੀਂ ਲੱਗਦਾ, ਬਟ ਤੁਹਾਨੂੰ ਮਿਲਦਾ ਰਹਿੰਦਾ ਇੱਕ ਨੋਟੀਫਿਕੇਸ਼ਨ, ਆ ਬੈਲ ਘੰਟੀ ਜੀ ਨੂੰ ਨੱਪ ਦਿਆ ਕਰੋ। ਜਦੋਂ ਕੋਈ ਫ੍ਰੀ ਵੀਡੀਓ ਆਉਂਦੀ ਹੈ, ਫਿਰ ਬੱਚੇ ਮੈਨੂੰ ਪੁੱਛਦੇ ਆ ਸਰ ਜੀ ਅੱਜ ਵੀਡੀਓ ਆਈ ਨਹੀਂ, ਤਾਂ ਉਹ ਵੀਡੀਓ ਆਈ ਹੁੰਦੀ ਹੈ ਭਾਈ, ਤਾਂ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜਾਊਗਾ। ਸਬਸਕ੍ਰਾਈਬ ਜ਼ਰੂਰ ਕਰੋ ਤੇ ਹੋਰਾਂ ਤੋਂ ਕਰਵਾ ਦਿਓ, ਇਹੀ ਬਸ ਮੇਰੀ ਫੀਸ ਹੈ, ਤੁਹਾਡੀਆਂ ਦੁਆਵਾਂ ਮੇਰੀ ਫੀਸ ਹੈ, ਤਾਂ ਉਹ ਤੁਸੀਂ ਮੈਨੂੰ ਦਿੰਦੇ ਰਹੋ। ਬਾਕੀ ਤੁਹਾਡੇ ਸਾਥ ਨਾਲ ਸਭ ਕੁਝ ਹੈ, ਪ੍ਰਮਾਤਮਾ ਮਿਹਰ ਕਰੇ, ਸਭ ਦੀ ਮਿਹਨਤ ਨੂੰ ਫਲ ਲਾਵੇ। ਸ਼ੁਕਰੀਆ ਜੀ, ਧੰਨਵਾਦ, ਸਰਬੱਤ ਦਾ ਭਲਾ, ਬਾਬਾ ਮਿਹਰ ਕਰੇ। ਜਲਦੀ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ।